दीपे वीरे की सोचदा है? कुछ नहीं पैने, मैं किन्ने सालों तो देख रही हूँ, कोई ना कोई गलत जरूर हैगी आ। तू साडे तो कुशल कौन है? रज्जी मैं तो बस ओही सोच रहा सी कि आज पूरे 22 साल हो गए दी बापू नु उस बैठक नु जिंदरा मारिया। आखिर पता नहीं उस बैठक विच बापू दा की रख्या होया है जो बैठक नु जिंदरा मार के रखदा है। मैं ते बस यही सोच रहा सी। ओहो मेरे वीरा, बस इन्नी क गल? ओथे बापू कोई अपना समान रखदा हो, ओनू डर आ कि आपां ओह समान किते खो ना देईए, ओह तां जिंदा ला के रखदा हो। तू वी ना वीरे, चल आ जा आपां रोटी खाईए। चल मेरी कमली भैन, रोटी खाने। शिंगारे ने दिना चे तरक्की कर ली, पर ओ की जाने माड़े कम दा माड़ा नतीजा। लै भी बंते आ, लोकां दे घर पड़दा पड़दा पता इनू उदों लगू जदों इहदा आप दा घर पट्टिया गया। चलो शानू की असी तां सवाद लैणा। ओ रुक जा रुक जा, ओ रुक जा रुक जा, ओ शिंगारा श्या कदे साडे कोल भी खड़ जा कर, इन्ना पैसा लैके किथे जाना तुसी? ओ क क क केड़ा पैसा, इत्थे तां गुजारा मसी हुंदा। ओ शिंगारा श्या, सब पता सानू, पिंड ते बाज वाली अख रखी दी आ, क्यों बे संते आ? हां बे बंते आ, सानू सब पता केड़ा आंदा केड़ी जांदी कौन की करदा सानू सब पता। ओ आहो होर थोनू कम भी की आ वेलिया नू, आही ता कम करना हुंदा, ओ जान देओ मैनू। ओ रुक जा शिंगारिया, ता गुस्सा ही कर गया, ओ कदे सानू भी विश्वास छू दवा दे ओदा। ओहो ओ ओ ओ की आ बात बोली जाने तुसी? सानू सब पता। ओ क क की पता थोनू? साडे कोलो चीज भला लुकी है कोई अज तक? ओ चलो परे, एमे बकवास मरी जांदे आ। ओ दे जा, ए तां डर गया, ओ इनू नींद नूंद नहीं आंदी अज। बापू अंदर की लोग हो के आया? तू की लेना, 20 बार आख्या तेनू, एदे नेड़े ना आया कर, चल काम कर अपना जाके। ओ की गल होगी दीपिया, तू बड़ा उदास बैठा है, की होया? कुछ नहीं भाई, बस यार। कुछ नहीं, ओ दसता सही, मैं तेरा यार हां। दस यारा की गल होगी? जग्गू यार, मैनू कई साल हो गया देखदे नूं, बापू सवेरे सवेरे चला जांदा दुद्ध पाउण, ते जदों शाम नूं आउंदा घर पता नहीं ओह बैठक विच की लुकाउंदा है। जदों मैं अज बैठक विच देखण लई गया ते बापू ने मैनू बड़ा माड़ा चंगा बोलिया। अच्छा तां इह गल आ, तूं एवें कर, तूं इह देख कि तेरा बापू जिंदे दी चाबी कित्थे लुकाउंदा, उस तो बाद आपां आपे देख लांगे कि आखिर बैठक विच की आ, एहो जिहा किहड़ा राज आ जिहड़ा तुहाडा बापू थोनू बैठक दे लग नहीं जान दिंदा। भाई चाबी तां मैनू पता है, चाबी बापू जमा ही दूर नहीं होण दिंदा। अच्छा बस तूं फिर फिकर ना कर, मेरे ते छड़ दे, अज रात दा इंतजार कर, देखदे आं फिर कि आखिर तुहाडी उस बैठक विच है की। Thank you.
ਉਹ ਕੀ ਬੈਠਾ ਸੋਚਦਾ, ਲਾ ਹੁਣ ਇਹਨੂੰ। ਨਾ ਬਾਈ, ਮੈਨੂੰ ਡਰ ਲੱਗਦਾ। ਉਹ ਇਹਦੇ ਵਿੱਚ ਡਰਨ ਦੀ ਕੀ ਲੋੜ ਆ, ਤੂੰ ਲਾ ਤਾਂ ਸਹੀ। ਨਹੀਂ, ਜੇ ਕਿਤੇ ਬਾਪੂ ਨੂੰ ਪਤਾ ਲੱਗ ਗਿਆ। ਓਏ ਓਏ, ਆਪਣੇ ਦੋਹਾਂ ਤੋਂ ਬਿਨਾਂ ਤੇਰੇ ਬਾਪੂ ਨੂੰ ਦੱਸੂਗਾ ਕੌਣ? ਤੂੰ ਲਾ, ਉਹ ਲਾ, ਮੇਰਾ ਸ਼ੇਰ ਲਾ, ਲਾ ਕੇ ਦੇਖ, ਦੇਖੀ ਤੈਨੂੰ ਕਿੱਦਾਂ ਨਜ਼ਾਰੇ ਆਉਂਦੇ ਆ। ਆਉਂਦੇ ਆ ਨਾ ਨਜ਼ਾਰੇ ਭਾਈ, ਇਹ ਤਾਂ ਬੜੇ ਕਮਾਲ ਦੀ ਚੀਜ਼ ਆ। ਉਹ ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਬੜੇ ਕੰਮ ਦੀ ਚੀਜ਼ ਆ, ਇਹਨੂੰ ਲਾ ਕੇ ਤਾਂ ਸੁਰਗ ਦੇ ਝੂਟੇ ਆਉਂਦੇ ਆ, ਸੁਰਗ ਦੇ। ਲਾ ਲਾ, ਸ਼ਾਬਾਸ਼। ਉਹ ਬੰਤੇ ਆ, ਕਈ ਦਿਨ ਹੋ ਗਏ, ਤੂੰ ਦਿਖਿਆ ਨੀ ਮੈਨੂੰ। ਉਹ ਸ਼ਾਂਤਿਆ, ਕੀ ਦੱਸਾਂ। ਉਹ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ। ਉਹ ਘਰ ਵਾਲੀ ਨਾਲ ਲੜਾਈ ਤੇਰੀ ਹੋ ਗਈ ਠੀਕ ਆ, ਪਰ ਡਰੀ ਦਾ ਨੀ ਹੁੰਦਾ। ਹੁਣ ਮੈਨੂੰ ਦੇਖ, ਮੈਂ ਬਿਲਕੁਲ ਨੀ ਡਰਦਾ। ਆਪਾਂ ਲੜ ਕੇ ਘਰ ਵਾਲੀ ਦੀਆਂ ਗੋਡਨੀਆਂ ਲਵਾ ਦੇ ਦੀਆਂ ਆ। ਉਹ ਕਿੱਦਾਂ? ਕਿੱਦਾਂ ਕੀ? ਬਸ ਗਾਲਾਂ ਗੁਲਾਂ ਕੱਢ ਕੇ ਮੰਜੇ ਥੱਲੇ ਵਰਜੀ ਦਾ। ਕੋਡੀ ਹੋ ਗਏ, ਕਹਿੰਦੀ ਪਤੰਦਰਾ ਹੁਣ ਨੀ ਕੁੱਟਦੀ, ਨਿਕਲਿਆ। ਇਹ ਸ਼ਿੰਗਾਰਾ ਸਿੰਘ ਨੀ ਮੰਨਦੇ ਆ। ਦੇਖ ਲਾ ਵੀ ਬੰਤਾ ਸਿਆ, ਮੈਂ ਕਿਹਾ ਸੀ ਨਾ ਕਿ ਲੋਕਾਂ ਦੇ ਘਰ ਪੱਟਦੇ ਪੱਟਦੇ ਨੇ ਇਹਨੇ ਆਪਣਾ ਘਰ ਪੱਟ ਲਿਆ। ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਉਹਦੀ ਭੈਣ।
दीपे वीरे की सोचदा है? कुछ नहीं पैने। मैं किन्ने सालों तो देख रही हूँ, कोई ना कोई गलत जरूर हैगी आ। तू साड़े तो कुछ लकोन है? रज्जी मैं तो बस वही सोच रहा सी कि आज पूरे 22 साल हो गए दी। बापू ने उस बैठक में जिंदरा मारिया। आखिर पता नहीं उस बैठक विच बापू दा की रखिया होया है, जो बैठक में जिंदरा मार के रखदा है। मैं तो बस यही सोच रहा सी। ओहो मेरे वीरा, बस इन्नी क गल? उत्थे बापू कोई अपना समान रखदा हो, ओनू डर आ कि आपां ओह समान किते खो ना दईए, ओह तां जिंदा ला के रखदा हो। तू वी ना वीरे, चल आ जा आपां रोटी खाईए। चल मेरी कमली भैन, रोटी खाने।
ਉਹ ਸੌ ਵੀ ਸੰਤਿਆ ਉਹ ਹਾਂ ਵੀ ਬੰਤਿਆ ਉਹ ਆਪਣੇ ਪਿੰਡ ਵਾਲਾ ਸ਼ਗਾਰਾ ਸ਼ਹਿ ਨਹੀਂ ਆਉਂਦਾ ਲੱਗਦਾ ਤਾਂ ਮੈਨੂੰ ਵੀ ਉਹੀ ਆ ਬਈ ਬੜਾ ਕੰਮ ਖਿੱਚਿਆ ਸ਼ਿੰਗਾਰੇ ਨੇ ਦਿਨਾਂ 'ਚ ਤਰੱਕੀ ਕਰ ਲਈ ਪਰ ਉਹ ਕੀ ਜਾਣੇ ਮਾੜੇ ਕੰਮ ਦਾ ਮਾੜਾ ਨਤੀਜਾ ਲੈ ਵੀ ਬੰਤਿਆ ਲੋਕਾਂ ਦੇ ਘਰ ਪੜਦਾ ਪੜਦਾ ਪਤਾ ਇਹਨੂੰ ਉਦੋਂ ਲੱਗੂ ਜਦੋਂ ਇਹਦਾ ਆਪ ਦਾ ਘਰ ਪੱਟਿਆ ਗਿਆ ਚਲੋ ਸਾਨੂੰ ਕੀ ਅਸੀਂ ਤਾਂ ਸਵਾਦ ਲੈਣਾ ਉਹ ਰੁਕ ਜਾ ਉਹ ਸ਼ਿੰਗਾਰਾ ਸ਼ਿਆ ਕਦੇ ਸਾਡੇ ਕੋਲ ਵੀ ਖੜ ਜਿਆ ਕਰ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ ਤੁਸੀਂ ਉਹ ਕਿਹੜਾ ਪੈਸਾ ਇੱਥੇ ਤਾਂ ਗੁਜ਼ਾਰਾ ਮਸੀ ਹੁੰਦਾ ਸ਼ਿੰਗਾਰਾ ਸ਼ਿਆ ਸਭ ਪਤਾ ਸਾਨੂੰ ਪਿੰਡ ਤੇ ਬਾਜ ਵਾਲੀ ਅੱਖ ਰੱਖੀ ਦੀ ਆ ਕਿਉਂ ਬਈ ਸੰਤਿਆ ਹਾਂ ਬਈ ਬੰਤਿਆ ਸਾਨੂੰ ਸਭ ਪਤਾ ਕਿਹੜਾ ਆਉਂਦਾ ਕਿਹੜੀ ਜਾਂਦੀ ਕੌਣ ਕੀ ਕਰਦਾ ਸਾਨੂੰ ਸਭ ਪਤਾ ਓ ਆਹੋ ਹੋਰ ਤੁਹਾਨੂੰ ਕੰਮ ਵੀ ਕੀ ਆ ਵਿਹਲਿਆਂ ਨੂੰ ਆਹੀ ਤਾਂ ਕੰਮ ਕਰਨਾ ਹੁੰਦਾ ਉਹ ਜਾਣ ਦਿਓ ਮੈਨੂੰ ਉਹ ਰੁਕ ਜਾ ਸ਼ਿੰਗਾਰਿਆ ਤਾਂ ਗੁੱਸਾ ਹੀ ਕਰ ਗਿਆ ਉਹ ਕਦੇ ਸਾਨੂੰ ਵੀ ਸਵਾਦ ਸ਼ਬੂ ਦਵਾ ਦੇ ਉਹਦਾ ਕੀ ਆ ਬਤਾ ਬੋਲੀ ਜਾਂਦੇ ਤੁਸੀਂ ਸਾਨੂੰ ਸਭ ਪਤਾ ਉਹ ਕੀ ਪਤਾ ਤੁਹਾਨੂੰ ਸਾਡੇ ਕੋਲੋਂ ਚੀਜ਼ ਭਲਾ ਲੁਕੀ ਆ ਕੋਈ ਅੱਜ ਤੱਕ ਚਲੋ ਪਰੇ ਐਵੇਂ ਬਕਵਾਸ ਮਰੀ ਜਾਂਦੇ ਆ ਉਹ ਦੇ ਜਾ ਇਹ ਤਾਂ ਡਰ ਗਿਆ ਉਹ ਇਹਨੂੰ ਨੀਂਦ ਨੂੰਦ ਨਹੀਂ ਆਉਂਦੀ ਅੱਜ ਬਾਪੂ ਅੰਦਰ ਕੀ ਲੋਕ ਹੋ ਕੇ ਆਇਆ ਤੂੰ ਕੀ ਲੈਣਾ 20 ਵਾਰ ਆਖਿਆ ਤੈਨੂੰ ਇਹਦੇ ਨੇੜੇ ਨਾ ਆਇਆ ਕਰ ਚੱਲ ਕੰਮ ਕਰ ਆਪਣਾ ਜਾ ਕੇ ਉਹ ਕੀ ਗੱਲ ਹੋ ਗਈ ਦੀਪਿਆ ਤੂੰ ਬੜਾ ਉਦਾਸ ਬੈਠਾ ਆ ਕੀ ਹੋਇਆ ਕੁਝ ਨਹੀਂ ਬਾਈ ਬਸ ਯਾਰ ਕੁਝ ਨਹੀਂ ਉਹ ਦੱਸ ਤਾਂ ਸਹੀ ਮੈਂ ਤੇਰਾ ਯਾਰ ਹਾਂ ਦੱਸ ਯਾਰਾ ਕੀ ਗੱਲ ਹੋ ਗਈ ਜੱਗੂ ਯਾਰ ਮੈਨੂੰ ਕਈ ਸਾਲ ਹੋ ਗਿਆ ਦੇਖਦਿਆਂ ਨੂੰ ਬਾਪੂ ਸਵੇਰੇ ਸਵੇਰੇ ਚਲਾ ਜਾਂਦਾ ਦੁੱਧ ਪਾਉਣ ਅਤੇ ਜਦੋਂ ਸ਼ਾਮ ਨੂੰ ਆਉਂਦਾ ਘਰ ਪਤਾ ਨਹੀਂ ਉਹ ਬੈਠਕ ਵਿੱਚ ਕੀ ਲੁਕਾਉਂਦਾ ਹੈ ਜਦੋਂ ਮੈਂ ਅੱਜ ਬੈਠਕ ਵਿੱਚ ਦੇਖਣ ਲਈ ਗਿਆ ਅਤੇ ਬਾਪੂ ਨੇ ਮੈਨੂੰ ਬੜਾ ਮਾੜਾ ਚੰਗਾ ਬੋਲਿਆ ਅੱਛਾ ਤਾਂ ਇਹ ਗੱਲ ਆ ਤੂੰ ਐਵੇਂ ਕਰ ਤੂੰ ਇਹ ਦੇਖ ਕਿ ਤੇਰਾ ਬਾਪੂ ਜਿੰਦੇ ਦੀ ਚਾਬੀ ਕਿੱਥੇ ਲੁਕਾਉਂਦਾ ਉਸ ਤੋਂ ਬਾਅਦ ਆਪਾਂ ਆਪੇ ਦੇਖ ਲਾਂਗੇ ਕਿ ਆਖਰ ਬੈਠਕ ਵਿੱਚ ਕੀ ਆ ਇਹੋ ਜਿਹਾ ਕਿਹੜਾ ਰਾਜ ਆ ਜਿਹੜਾ ਤੁਹਾਡਾ ਬਾਪੂ ਤੁਹਾਨੂੰ ਬੈਠਕ ਦੇ ਲੱਗ ਨਹੀਂ ਜਾਣ ਦਿੰਦਾ ਬਾਈ ਚਾਬੀ ਤਾਂ ਮੈਨੂੰ ਪਤਾ ਹੈ ਚਾਬੀ ਬਾਪੂ ਜਮ੍ਹਾਂ ਹੀ ਦੂਰ ਨਹੀਂ ਹੋਣ ਦਿੰਦਾ ਅੱਛਾ ਬਸ ਤੂੰ ਫਿਰ ਫਿਕਰ ਨਾ ਕਰ ਮੇਰੇ 'ਤੇ ਛੱਡ ਦੇ ਅੱਜ ਰਾਤ ਦਾ ਇੰਤਜ਼ਾਰ ਕਰ ਦੇਖਦੇ ਹਾਂ ਫਿਰ ਕਿ ਆਖਰ ਤੁਹਾਡੀ ਉਸ ਬੈਠਕ ਵਿੱਚ ਹੈ ਕੀ
ਉਹ ਕੀ ਬੈਠਾ ਸੋਚਦਾ, ਲਾ ਹੁਣ ਇਹਨੂੰ। ਨਾ ਬਾਈ, ਮੈਨੂੰ ਡਰ ਲੱਗਦਾ। ਉਹ ਇਹਦੇ ਵਿੱਚ ਡਰਨ ਦੀ ਕੀ ਲੋੜ ਆ, ਤੂੰ ਲਾ ਤਾਂ ਸਹੀ। ਨਹੀਂ, ਜੇ ਕਿਤੇ ਬਾਪੂ ਨੂੰ ਪਤਾ ਲੱਗ ਗਿਆ। ਓਏ ਓਏ, ਆਪਣੇ ਦੋਹਾਂ ਤੋਂ ਬਿਨਾਂ ਤੇਰੇ ਬਾਪੂ ਨੂੰ ਦੱਸੂਗਾ ਕੌਣ। ਤੂੰ ਲਾ, ਉਹ ਲਾ, ਮੇਰਾ ਸ਼ੇਰ ਲਾ, ਲਾ ਕੇ ਦੇਖ, ਦੇਖੀ ਤੈਨੂੰ ਕਿੱਦਾਂ ਨਜ਼ਾਰੇ ਆਉਂਦੇ ਆ। ਆਉਂਦੇ ਆ ਨਾ ਨਜ਼ਾਰੇ ਭਾਈ, ਇਹ ਤਾਂ ਬੜੇ ਕਮਾਲ ਦੀ ਚੀਜ਼ ਆ। ਉਹ ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਬੜੇ ਕੰਮ ਦੀ ਚੀਜ਼ ਆ, ਇਹਨੂੰ ਲਾ ਕੇ ਤਾਂ ਸੁਰਗ ਦੇ ਝੂਟੇ ਆਉਂਦੇ ਆ, ਸੁਰਗ ਦੇ। ਲਾ ਲਾ, ਸ਼ਾਬਾਸ਼। ਉਹ ਬੰਤਿਆ, ਕਈ ਦਿਨ ਹੋ ਗਏ, ਤੂੰ ਦਿਖਿਆ ਨੀ ਮੈਨੂੰ। ਉਹ ਸ਼ਾਂਤਿਆ, ਕੀ ਦੱਸਾਂ। ਉਹ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ। ਉਹ ਘਰ ਵਾਲੀ ਨਾਲ ਲੜਾਈ ਤੇਰੀ ਹੋ ਗਈ ਠੀਕ ਆ, ਪਰ ਡਰੀ ਦਾ ਨੀ ਹੁੰਦਾ। ਹੁਣ ਮੈਨੂੰ ਦੇਖ, ਮੈਂ ਬਿਲਕੁਲ ਨੀ ਡਰਦਾ। ਆਪਾਂ ਲੜ ਕੇ ਘਰ ਵਾਲੀ ਦੀਆਂ ਗੋਡਨੀਆਂ ਲਵਾ ਦੇ ਦੀਆਂ ਆ। ਉਹ ਕਿੱਦਾਂ ਕਿੱਦਾਂ ਕੀ? ਬਸ ਗਾਲਾਂ ਗੁਲਾਂ ਕੱਢ ਕੇ ਮੰਜੇ ਥੱਲੇ ਵੜ ਜੀਦਾ। ਕੋਡੀ ਹੋ ਗਏ, ਕਹਿੰਦੀ ਪਤੰਦਰਾ ਹੁਣ ਨੀ ਕੁੱਟਦੀ, ਨਿਕਲਿਆ। ਇਹ ਸ਼ਿੰਗਾਰਾ ਸਿੰਘ ਨੀ ਮੰਨਦੇ ਆ। ਦੇਖ ਲਾ ਵੀ ਬੰਤਾ, ਮੈਂ ਕਿਹਾ ਸੀ ਨਾ ਕਿ ਲੋਕਾਂ ਦੇ ਘਰ ਪੱਟਦੇ ਪੱਟਦੇ ਨੇ ਇਹਨੇ ਆਪਣਾ ਘਰ ਪੱਟ ਲਿਆ। ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਉਹਦੀ ਭੈਣ।
ਦੀਪੇ ਵੀਰੇ ਕੀ ਸੋਚਦਾ? ਕੁਝ ਨਹੀਂ ਪੈਣੇ, ਮੈਂ ਕਿੰਨੇ ਸਾਲਾਂ ਤੋਂ ਦੇਖ ਰਹੀ ਹਾਂ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਆ। ਤੂੰ ਸਾਡੇ ਤੋਂ ਕੁਛ ਲੁਕਾਉਣਾ? ਰੱਜੀ ਮੈਂ ਤਾਂ ਬਸ ਉਹੀ ਸੋਚ ਰਿਹਾ ਸੀ ਕਿ ਅੱਜ ਪੂਰੇ 22 ਸਾਲ ਹੋ ਗਏ ਨੇ ਬਾਪੂ ਨੂੰ ਉਸ ਬੈਠਕ ਨੂੰ ਜਿੰਦਰਾ ਮਾਰਿਆ। ਆਖਿਰ ਪਤਾ ਨਹੀਂ ਉਸ ਬੈਠਕ ਵਿੱਚ ਬਾਪੂ ਦਾ ਕੀ ਰੱਖਿਆ ਹੋਇਆ ਜੋ ਬੈਠਕ ਨੂੰ ਜਿੰਦਰਾ ਮਾਰ ਕੇ ਰੱਖਦਾ ਹੈ। ਮੈਂ ਤੇ ਬਸ ਇਹੀ ਸੋਚ ਰਿਹਾ ਸੀ। ਓਹੋ ਮੇਰਿਆ ਵੀਰਾ, ਬਸ ਇੰਨੀ ਕੁ ਗੱਲ? ਉੱਥੇ ਬਾਪੂ ਕੋਈ ਆਪਣਾ ਸਮਾਨ ਰੱਖਦਾ ਹੋਊ, ਉਹਨੂੰ ਡਰ ਆ ਕਿ ਆਪਾਂ ਉਹ ਸਮਾਨ ਕਿਤੇ ਖੋ ਨਾ ਦੇਈਏ, ਉਹ ਤਾਂ ਜਿੰਦਾ ਲਾ ਕੇ ਰੱਖਦਾ ਹੋਊ। ਤੂੰ ਵੀ ਨਾ ਵੀਰੇ, ਚੱਲ ਆ ਜਾ ਆਪਾਂ ਰੋਟੀ ਖਾਈਏ। ਚੱਲ ਮੇਰੀ ਕਮਲੀ ਭੈਣ, ਰੋਟੀ ਖਾਣੇ।
ਉਹ ਸੌ ਵੀ ਸੰਤੇ ਆ ਉਹ ਹਾਂ ਵੀ ਬੰਤੇ ਆ ਉਹ ਆਪਣੇ ਪਿੰਡ ਵਾਲਾ ਸ਼ਗਾਰਾ ਸ਼ਹਿ ਨਹੀਂ ਆਉਂਦਾ ਲੱਗਦਾ ਤਾਂ ਮੈਨੂੰ ਵੀ ਉਹੀ ਆ ਬਈ ਬੜਾ ਕੰਮ ਖਿੱਚਿਆ ਸ਼ਿੰਗਾਰੇ ਨੇ ਦਿਨਾਂ 'ਚ ਤਰੱਕੀ ਕਰ ਲਈ ਪਰ ਉਹ ਕੀ ਜਾਣੇ ਮਾੜੇ ਕੰਮ ਦਾ ਮਾੜਾ ਨਤੀਜਾ ਲੈ ਵੀ ਬੰਤੇ ਆ ਲੋਕਾਂ ਦੇ ਘਰ ਪੜਦਾ ਪੜਦਾ ਪਤਾ ਇਹਨੂੰ ਉਦੋਂ ਲੱਗੂ ਜਦੋਂ ਇਹਦਾ ਆਪ ਦਾ ਘਰ ਪੱਟਿਆ ਗਿਆ ਚਲੋ ਸਾਨੂੰ ਕੀ ਅਸੀਂ ਤਾਂ ਸਵਾਦ ਲੈਣਾ ਉਹ ਰੁਕ ਜਾ ਉਹ ਸ਼ਿੰਗਾਰਾ ਸ਼ਿਆ ਕਦੇ ਸਾਡੇ ਕੋਲ ਵੀ ਖੜ ਜਿਆ ਕਰ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ ਤੁਸੀਂ ਉਹ ਕਿਹੜਾ ਪੈਸਾ ਇੱਥੇ ਤਾਂ ਗੁਜ਼ਾਰਾ ਮਸੀ ਹੁੰਦਾ ਸ਼ਿੰਗਾਰਾ ਸ਼ਿਆ ਸਭ ਪਤਾ ਸਾਨੂੰ ਪਿੰਡ ਤੇ ਬਾਜ ਵਾਲੀ ਅੱਖ ਰੱਖੀ ਦੀ ਆ ਕਿਉਂ ਬਈ ਸੰਤਿਆ ਹਾਂ ਬਈ ਬੰਤਿਆ ਸਾਨੂੰ ਸਭ ਪਤਾ ਕਿਹੜਾ ਆਉਂਦਾ ਕਿਹੜੀ ਜਾਂਦੀ ਕੌਣ ਕੀ ਕਰਦਾ ਸਾਨੂੰ ਸਭ ਪਤਾ ਓ ਆਹੋ ਹੋਰ ਤੁਹਾਨੂੰ ਕੰਮ ਵੀ ਕੀ ਆ ਵਿਹਲਿਆਂ ਨੂੰ ਆਹੀ ਤਾਂ ਕੰਮ ਕਰਨਾ ਹੁੰਦਾ ਉਹ ਜਾਣ ਦਿਓ ਮੈਨੂੰ ਉਹ ਰੁਕ ਜਾ ਸ਼ਿੰਗਾਰਿਆ ਤਾਂ ਗੁੱਸਾ ਹੀ ਕਰ ਗਿਆ ਉਹ ਕਦੇ ਸਾਨੂੰ ਵੀ ਸਵਾਦ ਸ਼ਬੂ ਦਵਾ ਦੇ ਉਹਦਾ ਕੀ ਆ ਬਤਾ ਬੋਲੀ ਜਾਂਦੇ ਤੁਸੀਂ ਸਾਨੂੰ ਸਭ ਪਤਾ ਉਹ ਕੀ ਪਤਾ ਤੁਹਾਨੂੰ ਸਾਡੇ ਕੋਲੋਂ ਚੀਜ਼ ਭਲਾ ਲੁਕੀ ਆ ਕੋਈ ਅੱਜ ਤੱਕ ਚਲੋ ਪਰੇ ਐਵੇਂ ਬਕਵਾਸ ਮਰੀ ਜਾਂਦੇ ਆ ਉਹ ਦੇ ਜਾ ਇਹ ਤਾਂ ਡਰ ਗਿਆ ਉਹ ਇਹਨੂੰ ਨੀਂਦ ਨੂੰਦ ਨਹੀਂ ਆਉਂਦੀ ਅੱਜ ਬਾਪੂ ਅੰਦਰ ਕੀ ਲੋਕ ਹੋ ਕੇ ਆਇਆ ਤੂੰ ਕੀ ਲੈਣਾ 20 ਵਾਰ ਆਖਿਆ ਤੈਨੂੰ ਇਹਦੇ ਨੇੜੇ ਨਾ ਆਇਆ ਕਰ ਚੱਲ ਕੰਮ ਕਰ ਆਪਣਾ ਜਾ ਕੇ ਉਹ ਕੀ ਗੱਲ ਹੋ ਗਈ ਦੀਪਿਆ ਤੂੰ ਬੜਾ ਉਦਾਸ ਬੈਠਾ ਆ ਕੀ ਹੋਇਆ ਕੁਝ ਨਹੀਂ ਬਾਈ ਬਸ ਯਾਰ ਕੁਝ ਨਹੀਂ ਉਹ ਦੱਸ ਤਾਂ ਸਹੀ ਮੈਂ ਤੇਰਾ ਯਾਰ ਹਾਂ ਦੱਸ ਯਾਰਾ ਕੀ ਗੱਲ ਹੋ ਗਈ ਜੱਗੂ ਯਾਰ ਮੈਨੂੰ ਕਈ ਸਾਲ ਹੋ ਗਿਆ ਦੇਖਦਿਆਂ ਨੂੰ ਬਾਪੂ ਸਵੇਰੇ ਸਵੇਰੇ ਚਲਾ ਜਾਂਦਾ ਦੁੱਧ ਪਾਉਣ ਅਤੇ ਜਦੋਂ ਸ਼ਾਮ ਨੂੰ ਆਉਂਦਾ ਘਰ ਪਤਾ ਨਹੀਂ ਉਹ ਬੈਠਕ ਵਿੱਚ ਕੀ ਲੁਕਾਉਂਦਾ ਹੈ ਜਦੋਂ ਮੈਂ ਅੱਜ ਬੈਠਕ ਵਿੱਚ ਦੇਖਣ ਲਈ ਗਿਆ ਅਤੇ ਬਾਪੂ ਨੇ ਮੈਨੂੰ ਬੜਾ ਮਾੜਾ ਚੰਗਾ ਬੋਲਿਆ ਅੱਛਾ ਤਾਂ ਇਹ ਗੱਲ ਆ ਤੂੰ ਐਵੇਂ ਕਰ ਤੂੰ ਇਹ ਦੇਖ ਕਿ ਤੇਰਾ ਬਾਪੂ ਜਿੰਦੇ ਦੀ ਚਾਬੀ ਕਿੱਥੇ ਲੁਕਾਉਂਦਾ ਉਸ ਤੋਂ ਬਾਅਦ ਆਪਾਂ ਆਪੇ ਦੇਖ ਲਾਂਗੇ ਕਿ ਆਖਰ ਬੈਠਕ ਵਿੱਚ ਕੀ ਆ ਇਹੋ ਜਿਹਾ ਕਿਹੜਾ ਰਾਜ ਆ ਜਿਹੜਾ ਤੁਹਾਡਾ ਬਾਪੂ ਤੁਹਾਨੂੰ ਬੈਠਕ ਦੇ ਲੱਗ ਨਹੀਂ ਜਾਣ ਦਿੰਦਾ ਬਾਈ ਚਾਬੀ ਤਾਂ ਮੈਨੂੰ ਪਤਾ ਹੈ ਚਾਬੀ ਬਾਪੂ ਜਮ੍ਹਾਂ ਹੀ ਦੂਰ ਨਹੀਂ ਹੋਣ ਦਿੰਦਾ ਅੱਛਾ ਬਸ ਤੂੰ ਫਿਰ ਫਿਕਰ ਨਾ ਕਰ ਮੇਰੇ 'ਤੇ ਛੱਡ ਦੇ ਅੱਜ ਰਾਤ ਦਾ ਇੰਤਜ਼ਾਰ ਕਰ ਦੇਖਦੇ ਹਾਂ ਫਿਰ ਕਿ ਆਖਰ ਤੁਹਾਡੀ ਉਸ ਬੈਠਕ ਵਿੱਚ ਹੈ ਕੀ Ha ha ha.
ਉਹ ਕੀ ਬੈਠਾ ਸੋਚਦਾ, ਲਾ ਹੁਣ ਇਹਨੂੰ। ਨਾ ਬਾਈ, ਮੈਨੂੰ ਡਰ ਲੱਗਦਾ। ਉਹ ਇਹਦੇ ਵਿੱਚ ਡਰਨ ਦੀ ਕੀ ਲੋੜ ਆ, ਤੂੰ ਲਾ ਤਾਂ ਸਹੀ। ਨਹੀਂ, ਜੇ ਕਿਤੇ ਬਾਪੂ ਨੂੰ ਪਤਾ ਲੱਗ ਗਿਆ। ਓਏ ਓਏ, ਆਪਣੇ ਦੋਹਾਂ ਤੋਂ ਬਿਨਾਂ ਤੇਰੇ ਬਾਪੂ ਨੂੰ ਦੱਸੂਗਾ ਕੌਣ। ਤੂੰ ਲਾ, ਉਹ ਲਾ, ਮੇਰਾ ਸ਼ੇਰ ਲਾ, ਲਾ ਕੇ ਦੇਖ, ਦੇਖੀ ਤੈਨੂੰ ਕਿੱਦਾਂ ਨਜ਼ਾਰੇ ਆਉਂਦੇ ਆ। ਆਉਂਦੇ ਆ ਨਾ ਨਜ਼ਾਰੇ ਭਾਈ, ਇਹ ਤਾਂ ਬੜੇ ਕਮਾਲ ਦੀ ਚੀਜ਼ ਆ। ਉਹ ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਬੜੇ ਕੰਮ ਦੀ ਚੀਜ਼ ਆ, ਇਹਨੂੰ ਲਾ ਕੇ ਤਾਂ ਸੁਰਗ ਦੇ ਝੂਟੇ ਆਉਂਦੇ ਆ, ਸੁਰਗ ਦੇ। ਲਾ ਲਾ, ਸ਼ਾਬਾਸ਼। ਉਹ ਬੰਤਿਆ, ਕਈ ਦਿਨ ਹੋ ਗਏ, ਤੂੰ ਦਿਖਿਆ ਨੀ ਮੈਨੂੰ। ਉਹ ਸ਼ਾਂਤਿਆ, ਕੀ ਦੱਸਾਂ। ਉਹ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ। ਉਹ ਘਰ ਵਾਲੀ ਨਾਲ ਲੜਾਈ ਤੇਰੀ ਹੋ ਗਈ ਠੀਕ ਆ, ਪਰ ਡਰੀ ਦਾ ਨੀ ਹੁੰਦਾ। ਹੁਣ ਮੈਨੂੰ ਦੇਖ, ਮੈਂ ਬਿਲਕੁਲ ਨੀ ਡਰਦਾ। ਆਪਾਂ ਲੜ ਕੇ ਘਰ ਵਾਲੀ ਦੀਆਂ ਗੋਡਨੀਆਂ ਲਵਾ ਦੇ ਦੀਆਂ ਆ। ਉਹ ਕਿੱਦਾਂ ਕਿੱਦਾਂ ਕੀ? ਬਸ ਗਾਲਾਂ ਗੁਲਾਂ ਕੱਢ ਕੇ ਮੰਜੇ ਥੱਲੇ ਵੜ ਜੀਦਾ। ਕੋਡੀ ਹੋ ਗਏ, ਕਹਿੰਦੀ ਪਤੰਦਰਾ ਹੁਣ ਨੀ ਕੁੱਟਦੀ, ਨਿਕਲਿਆ। ਇਹ ਸ਼ਿੰਗਾਰਾ ਸਿੰਘ ਨੀ ਮੰਨਦੇ ਆ। ਦੇਖ ਲਾ ਵੀ ਬੰਤਾ ਸਿਆ, ਮੈਂ ਕਿਹਾ ਸੀ ਨਾ ਕਿ ਲੋਕਾਂ ਦੇ ਘਰ ਪੱਟਦੇ ਪੱਟਦੇ ਨੇ ਇਹਨੇ ਆਪਣਾ ਘਰ ਪੱਟ ਲਿਆ। ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਆਉਂਦੀ ਪਈ।
दीपे वीरे की सोचदा है? कुछ नहीं पैने। मैं किन्ने सालों तो देख रही हूँ, कोई ना कोई गलत जरूर हैगी आ। तू साड़े तो कुछ लकोन है? रज्जी मैं तो बस वही सोच रहा सी कि आज पूरे 22 साल हो गए दी। बापू ने उस बैठक में जिंदरा मारिया। आखिर पता नहीं उस बैठक विच बापू दा की रखिया होया है, जो बैठक में जिंदरा मार के रखदा है। मैं तो बस यही सोच रहा सी। ओहो मेरे वीरा, बस इन्नी क गल? उत्थे बापू कोई अपना समान रखदा हो, ओनू डर आ कि आपां ओह समान किते खो ना दईए, ओह तां जिंदा ला के रखदा हो। तू वी ना वीरे, चल आ जा आपां रोटी खाईए। चल मेरी कमली भैन, रोटी खाने।
ਉਹ ਸੌ ਵੀ ਸੰਤੇ ਆ ਉਹ ਹਾਂ ਵੀ ਬੰਤੇ ਆ ਉਹ ਆਪਣੇ ਪਿੰਡ ਵਾਲਾ ਠਗਾਰਾ ਸ਼ਹਿ ਨਹੀਂ ਆਉਂਦਾ ਲੱਗਦਾ ਤਾਂ ਮੈਨੂੰ ਵੀ ਉਹੀ ਆ ਬਈ ਬੜਾ ਕੰਮ ਖਿੱਚਿਆ ਸ਼ਿੰਗਾਰੇ ਨੇ ਦਿਨਾਂ 'ਚ ਤਰੱਕੀ ਕਰ ਲਈ ਪਰ ਉਹ ਕੀ ਜਾਣੇ ਮਾੜੇ ਕੰਮ ਦਾ ਮਾੜਾ ਨਤੀਜਾ ਲੈ ਵੀ ਬੰਤੇ ਆ ਲੋਕਾਂ ਦੇ ਘਰ ਪੜਦਾ ਪੜਦਾ ਪਤਾ ਇਹਨੂੰ ਉਦੋਂ ਲੱਗੂ ਜਦੋਂ ਇਹਦਾ ਆਪ ਦਾ ਘਰ ਪੱਟਿਆ ਗਿਆ ਚਲੋ ਸਾਨੂੰ ਕੀ ਅਸੀਂ ਤਾਂ ਸਵਾਦ ਲੈਣਾ ਉਹ ਰੁਕ ਜਾ ਉਹ ਸ਼ਿੰਗਾਰਾ ਸ਼ਿਆ ਕਦੇ ਸਾਡੇ ਕੋਲ ਵੀ ਖੜ ਜਿਆ ਕਰ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ ਤੁਸੀਂ ਉਹ ਕਿਹੜਾ ਪੈਸਾ ਇੱਥੇ ਤਾਂ ਗੁਜ਼ਾਰਾ ਮਸੀ ਹੁੰਦਾ ਸ਼ਿੰਗਾਰਾ ਸ਼ਿਆ ਸਭ ਪਤਾ ਸਾਨੂੰ ਪਿੰਡ ਤੇ ਬਾਜ ਵਾਲੀ ਅੱਖ ਰੱਖੀ ਦੀ ਆ ਕਿਉਂ ਬਈ ਸੰਤਿਆ ਹਾਂ ਬਈ ਬੰਤਿਆ ਸਾਨੂੰ ਸਭ ਪਤਾ ਕਿਹੜਾ ਆਉਂਦਾ ਕਿਹੜੀ ਜਾਂਦੀ ਕੌਣ ਕੀ ਕਰਦਾ ਸਾਨੂੰ ਸਭ ਪਤਾ ਓ ਆਹੋ ਹੋਰ ਤੁਹਾਨੂੰ ਕੰਮ ਵੀ ਕੀ ਆ ਵਿਹਲਿਆਂ ਨੂੰ ਆਹੀ ਤਾਂ ਕੰਮ ਕਰਨਾ ਹੁੰਦਾ ਉਹ ਜਾਣ ਦਿਓ ਮੈਨੂੰ ਉਹ ਰੁਕ ਜਾ ਸ਼ਿੰਗਾਰਿਆ ਤਾਂ ਗੁੱਸਾ ਹੀ ਕਰ ਗਿਆ ਉਹ ਕਦੇ ਸਾਨੂੰ ਵੀ ਸਵਾਦ ਸ਼ਬੂ ਦਵਾ ਦੇ ਉਹਦਾ ਕੀ ਆ ਬਤਾ ਬੋਲੀ ਜਾਂਦੇ ਤੁਸੀਂ ਸਾਨੂੰ ਸਭ ਪਤਾ ਉਹ ਕੀ ਪਤਾ ਤੁਹਾਨੂੰ ਸਾਡੇ ਕੋਲੋਂ ਚੀਜ਼ ਭਲਾ ਲੁਕੀ ਆ ਕੋਈ ਅੱਜ ਤੱਕ ਚਲੋ ਪਰੇ ਐਵੇਂ ਬਕਵਾਸ ਮਰੀ ਜਾਂਦੇ ਆ ਉਹ ਦੇ ਜਾ ਇਹ ਤਾਂ ਡਰ ਗਿਆ ਉਹ ਇਹਨੂੰ ਨੀਂਦ ਨੂੰਦ ਨਹੀਂ ਆਉਂਦੀ ਅੱਜ ਬਾਪੂ ਅੰਦਰ ਕੀ ਲੁਕੋ ਕੇ ਆਇਆ ਤੂੰ ਕੀ ਲੈਣਾ 20 ਵਾਰ ਆਖਿਆ ਤੈਨੂੰ ਇਹਦੇ ਨੇੜੇ ਨਾ ਆਇਆ ਕਰ ਚੱਲ ਕੰਮ ਕਰ ਆਪਣਾ ਜਾ ਕੇ ਉਹ ਕੀ ਗੱਲ ਹੋ ਗਈ ਦੀਪਿਆ ਤੂੰ ਬੜਾ ਉਦਾਸ ਬੈਠਾ ਆ ਕੀ ਹੋਇਆ ਕੁਝ ਨਹੀਂ ਬਾਈ ਬਸ ਯਾਰ ਕੁਝ ਨਹੀਂ ਉਹ ਦੱਸ ਤਾਂ ਸਹੀ ਮੈਂ ਤੇਰਾ ਯਾਰ ਹਾਂ ਦੱਸ ਯਾਰਾ ਕੀ ਗੱਲ ਹੋ ਗਈ ਜੱਗੂ ਯਾਰ ਮੈਨੂੰ ਕਈ ਸਾਲ ਹੋ ਗਿਆ ਦੇਖਦਿਆਂ ਨੂੰ ਬਾਪੂ ਸਵੇਰੇ ਸਵੇਰੇ ਚਲਾ ਜਾਂਦਾ ਦੁੱਧ ਪਾਉਣ ਅਤੇ ਜਦੋਂ ਸ਼ਾਮ ਨੂੰ ਆਉਂਦਾ ਘਰ ਪਤਾ ਨਹੀਂ ਉਹ ਬੈਠਕ ਵਿੱਚ ਕੀ ਲੁਕਾਉਂਦਾ ਹੈ ਜਦੋਂ ਮੈਂ ਅੱਜ ਬੈਠਕ ਵਿੱਚ ਦੇਖਣ ਲਈ ਗਿਆ ਅਤੇ ਬਾਪੂ ਨੇ ਮੈਨੂੰ ਬੜਾ ਮਾੜਾ ਚੰਗਾ ਬੋਲਿਆ ਅੱਛਾ ਤਾਂ ਇਹ ਗੱਲ ਆ ਤੂੰ ਐਵੇਂ ਕਰ ਤੂੰ ਇਹ ਦੇਖ ਕਿ ਤੇਰਾ ਬਾਪੂ ਜਿੰਦੇ ਦੀ ਚਾਬੀ ਕਿੱਥੇ ਲੁਕਾਉਂਦਾ ਉਸ ਤੋਂ ਬਾਅਦ ਆਪਾਂ ਆਪੇ ਦੇਖ ਲਾਂਗੇ ਕਿ ਆਖਰ ਬੈਠਕ ਵਿੱਚ ਕੀ ਆ ਇਹੋ ਜਿਹਾ ਕਿਹੜਾ ਰਾਜ ਆ ਜਿਹੜਾ ਤੁਹਾਡਾ ਬਾਪੂ ਤੁਹਾਨੂੰ ਬੈਠਕ ਦੇ ਲੱਗ ਨਹੀਂ ਜਾਣ ਦਿੰਦਾ ਬਾਈ ਚਾਬੀ ਤਾਂ ਮੈਨੂੰ ਪਤਾ ਹੈ ਚਾਬੀ ਬਾਪੂ ਜਮ੍ਹਾਂ ਹੀ ਦੂਰ ਨਹੀਂ ਹੋਣ ਦਿੰਦਾ ਅੱਛਾ ਬਸ ਤੂੰ ਫਿਰ ਫਿਕਰ ਨਾ ਕਰ ਮੇਰੇ 'ਤੇ ਛੱਡ ਦੇ ਅੱਜ ਰਾਤ ਦਾ ਇੰਤਜ਼ਾਰ ਕਰ ਦੇਖਦੇ ਹਾਂ ਫਿਰ ਕਿ ਆਖਰ ਤੁਹਾਡੀ ਉਸ ਬੈਠਕ ਵਿੱਚ ਹੈ ਕੀ Thank you.
ਉਹ ਕੀ ਬੈਠਾ ਸੋਚਦਾ, ਲਾ ਹੁਣ ਇਹਨੂੰ। ਨਾ ਬਾਈ, ਮੈਨੂੰ ਡਰ ਲੱਗਦਾ। ਉਹ ਇਹਦੇ ਵਿੱਚ ਡਰਨ ਦੀ ਕੀ ਲੋੜ ਆ, ਤੂੰ ਲਾ ਤਾਂ ਸਹੀ। ਨਹੀਂ, ਜੇ ਕਿਤੇ ਬਾਪੂ ਨੂੰ ਪਤਾ ਲੱਗ ਗਿਆ। ਓਏ ਓਏ, ਆਪਣੇ ਦੋਹਾਂ ਤੋਂ ਬਿਨਾਂ ਤੇਰੇ ਬਾਪੂ ਨੂੰ ਦੱਸੂਗਾ ਕੌਣ। ਤੂੰ ਲਾ, ਉਹ ਲਾ, ਮੇਰਾ ਸ਼ੇਰ ਲਾ, ਲਾ ਕੇ ਦੇਖ, ਦੇਖੀ ਤੈਨੂੰ ਕਿੱਦਾਂ ਨਜ਼ਾਰੇ ਆਉਂਦੇ ਆ। ਆਉਂਦੇ ਆ ਨਾ ਨਜ਼ਾਰੇ ਭਾਈ, ਇਹ ਤਾਂ ਬੜੇ ਕਮਾਲ ਦੀ ਚੀਜ਼ ਆ। ਉਹ ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਬੜੇ ਕੰਮ ਦੀ ਚੀਜ਼ ਆ, ਇਹਨੂੰ ਲਾ ਕੇ ਤਾਂ ਸੁਰਗ ਦੇ ਝੂਟੇ ਆਉਂਦੇ ਆ, ਸੁਰਗ ਦੇ। ਲਾ ਲਾ, ਸ਼ਾਬਾਸ਼। ਉਹ ਬੰਤਿਆ, ਕਈ ਦਿਨ ਹੋ ਗਏ, ਤੂੰ ਦਿਖਿਆ ਨੀ ਮੈਨੂੰ। ਉਹ ਸ਼ਾਂਤਿਆ, ਕੀ ਦੱਸਾਂ। ਉਹ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ। ਉਹ ਘਰ ਵਾਲੀ ਨਾਲ ਲੜਾਈ ਤੇਰੀ ਹੋ ਗਈ ਠੀਕ ਆ, ਪਰ ਡਰੀ ਦਾ ਨੀ ਹੁੰਦਾ। ਹੁਣ ਮੈਨੂੰ ਦੇਖ, ਮੈਂ ਬਿਲਕੁਲ ਨੀ ਡਰਦਾ। ਆਪਾਂ ਲੜ ਕੇ ਘਰ ਵਾਲੀ ਦੀਆਂ ਗੋਡਨੀਆਂ ਲਵਾ ਦੇ ਦੀਆਂ ਆ। ਉਹ ਕਿੱਦਾਂ ਕਿੱਦਾਂ ਕੀ? ਬਸ ਗਾਲਾਂ ਗੁਲਾਂ ਕੱਢ ਕੇ ਮੰਜੇ ਥੱਲੇ ਵੜ ਜੀਦਾ। ਕੋਡੀ ਹੋ ਗਏ, ਕਹਿੰਦੀ ਪਤੰਦਰਾ ਹੁਣ ਨੀ ਕੁੱਟਦੀ, ਨਿਕਲਿਆ। ਇਹ ਸ਼ਿੰਗਾਰਾ ਸਿੰਘ ਨੀ ਮੰਨਦੇ ਆ। ਦੇਖ ਲਾ ਵੀ ਬੰਤਾ ਸਿਆ, ਮੈਂ ਕਿਹਾ ਸੀ ਨਾ ਕਿ ਲੋਕਾਂ ਦੇ ਘਰ ਪੱਟਦੇ ਪੱਟਦੇ ਨੇ ਇਹਨੇ ਆਪਣਾ ਘਰ ਪੱਟ ਲਿਆ। ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਉਹਦੀ ਭੈਣ।
ਦੀਪੇ ਵੀਰੇ ਕੀ ਸੋਚਦਾ? ਕੁਝ ਨਹੀਂ ਪੈਣੇ, ਮੈਂ ਕਿੰਨੇ ਸਾਲਾਂ ਤੋਂ ਦੇਖ ਰਹੀ ਹਾਂ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਆ। ਤੂੰ ਸਾਡੇ ਤੋਂ ਕੁਛ ਲੁਕਾਉਣਾ? ਰੱਜੀ ਮੈਂ ਤਾਂ ਬਸ ਉਹੀ ਸੋਚ ਰਿਹਾ ਸੀ ਕਿ ਅੱਜ ਪੂਰੇ 22 ਸਾਲ ਹੋ ਗਏ ਨੇ ਬਾਪੂ ਨੂੰ ਉਸ ਬੈਠਕ ਨੂੰ ਜਿੰਦਰਾ ਮਾਰਿਆ। ਆਖਿਰ ਪਤਾ ਨਹੀਂ ਉਸ ਬੈਠਕ ਵਿੱਚ ਬਾਪੂ ਦਾ ਕੀ ਰੱਖਿਆ ਹੋਇਆ ਜੋ ਬੈਠਕ ਨੂੰ ਜਿੰਦਰਾ ਮਾਰ ਕੇ ਰੱਖਦਾ ਹੈ। ਮੈਂ ਤੇ ਬਸ ਇਹੀ ਸੋਚ ਰਿਹਾ ਸੀ। ਓਹੋ ਮੇਰਿਆ ਵੀਰਾ, ਬਸ ਇੰਨੀ ਕੁ ਗੱਲ? ਉੱਥੇ ਬਾਪੂ ਕੋਈ ਆਪਣਾ ਸਮਾਨ ਰੱਖਦਾ ਹੋਊ, ਉਹਨੂੰ ਡਰ ਆ ਕਿ ਆਪਾਂ ਉਹ ਸਮਾਨ ਕਿਤੇ ਖੋ ਨਾ ਦਈਏ, ਉਹ ਤਾਂ ਜਿੰਦਾ ਲਾ ਕੇ ਰੱਖਦਾ ਹੋਊ। ਤੂੰ ਵੀ ਨਾ ਵੀਰੇ, ਚੱਲ ਆ ਜਾ ਆਪਾਂ ਰੋਟੀ ਖਾਈਏ। ਚੱਲ ਮੇਰੀ ਕਮਲੀ ਭੈਣ, ਰੋਟੀ ਖਾਣੇ।
ਉਹ ਸੌ ਵੀ ਸੰਤੇ ਆ ਉਹ ਹਾਂ ਵੀ ਬੰਤੇ ਆ ਉਹ ਆਪਣੇ ਪਿੰਡ ਵਾਲਾ ਫਗਾਰਾ ਸ਼ਹਿ ਨਹੀਂ ਆਉਂਦਾ ਲੱਗਦਾ ਤਾਂ ਮੈਨੂੰ ਵੀ ਉਹੀ ਆ ਬਈ ਬੜਾ ਕੰਮ ਖਿੱਚਿਆ ਸ਼ਿੰਗਾਰੇ ਨੇ ਦਿਨਾਂ 'ਚ ਤਰੱਕੀ ਕਰ ਲਈ ਪਰ ਉਹ ਕੀ ਜਾਣੇ ਮਾੜੇ ਕੰਮ ਦਾ ਮਾੜਾ ਨਤੀਜਾ ਲੈ ਵੀ ਬੰਤੇ ਆ ਲੋਕਾਂ ਦੇ ਘਰ ਪੜਦਾ ਪੜਦਾ ਪਤਾ ਇਹਨੂੰ ਉਦੋਂ ਲੱਗੂ ਜਦੋਂ ਇਹਦਾ ਆਪ ਦਾ ਘਰ ਪੱਟਿਆ ਗਿਆ ਚਲੋ ਸਾਨੂੰ ਕੀ ਅਸੀਂ ਤਾਂ ਸਵਾਦ ਲੈਣਾ ਉਹ ਰੁਕ ਜਾ ਉਹ ਸ਼ਿੰਗਾਰਾ ਸ਼ਿਆ ਕਦੇ ਸਾਡੇ ਕੋਲ ਵੀ ਖੜ ਜਿਆ ਕਰ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ ਤੁਸੀਂ ਉਹ ਕਿਹੜਾ ਪੈਸਾ ਇੱਥੇ ਤਾਂ ਗੁਜ਼ਾਰਾ ਮਸੀ ਹੁੰਦਾ ਸ਼ਿੰਗਾਰਾ ਸ਼ਿਆ ਸਭ ਪਤਾ ਸਾਨੂੰ ਪਿੰਡ ਤੇ ਬਾਜ ਵਾਲੀ ਅੱਖ ਰੱਖੀ ਦੀ ਆ ਕਿਉਂ ਬਈ ਸੰਤਿਆ ਹਾਂ ਬਈ ਬੰਤਿਆ ਸਾਨੂੰ ਸਭ ਪਤਾ ਕਿਹੜਾ ਆਉਂਦਾ ਕਿਹੜੀ ਜਾਂਦੀ ਕੌਣ ਕੀ ਕਰਦਾ ਸਾਨੂੰ ਸਭ ਪਤਾ ਓ ਆਹੋ ਹੋਰ ਤੁਹਾਨੂੰ ਕੰਮ ਵੀ ਕੀ ਆ ਵਿਹਲਿਆਂ ਨੂੰ ਆਹੀ ਤਾਂ ਕੰਮ ਕਰਨਾ ਹੁੰਦਾ ਉਹ ਜਾਣ ਦਿਓ ਮੈਨੂੰ ਉਹ ਰੁਕ ਜਾ ਸ਼ਿੰਗਾਰਿਆ ਤਾਂ ਗੁੱਸਾ ਹੀ ਕਰ ਗਿਆ ਉਹ ਕਦੇ ਸਾਨੂੰ ਵੀ ਸਵਾਦ ਸ਼ਬੂ ਦਵਾ ਦੇ ਉਹਦਾ ਕੀ ਆ ਬਤਾ ਬੋਲੀ ਜਾਂਦੇ ਤੁਸੀਂ ਸਾਨੂੰ ਸਭ ਪਤਾ ਉਹ ਕੀ ਪਤਾ ਤੁਹਾਨੂੰ ਸਾਡੇ ਕੋਲੋਂ ਚੀਜ਼ ਭਲਾ ਲੁਕੀ ਆ ਕੋਈ ਅੱਜ ਤੱਕ ਚਲੋ ਪਰੇ ਐਵੇਂ ਬਕਵਾਸ ਮਰੀ ਜਾਂਦੇ ਆ ਉਹ ਦੇ ਜਾ ਇਹ ਤਾਂ ਡਰ ਗਿਆ ਉਹ ਇਹਨੂੰ ਨੀਂਦ ਨੂੰਦ ਨਹੀਂ ਆਉਂਦੀ ਅੱਜ ਬਾਪੂ ਅੰਦਰ ਕੀ ਲੋਕ ਹੋ ਕੇ ਆਇਆ ਤੂੰ ਕੀ ਲੈਣਾ 20 ਵਾਰ ਆਖਿਆ ਤੈਨੂੰ ਇਹਦੇ ਨੇੜੇ ਨਾ ਆਇਆ ਕਰ ਚੱਲ ਕੰਮ ਕਰ ਆਪਣਾ ਜਾ ਕੇ ਉਹ ਕੀ ਗੱਲ ਹੋ ਗਈ ਦੀਪਿਆ ਤੂੰ ਬੜਾ ਉਦਾਸ ਬੈਠਾ ਆ ਕੀ ਹੋਇਆ ਕੁਝ ਨਹੀਂ ਬਾਈ ਬਸ ਯਾਰ ਕੁਝ ਨਹੀਂ ਉਹ ਦੱਸ ਤਾਂ ਸਹੀ ਮੈਂ ਤੇਰਾ ਯਾਰ ਹਾਂ ਦੱਸ ਯਾਰਾ ਕੀ ਗੱਲ ਹੋ ਗਈ ਜੱਗੂ ਯਾਰ ਮੈਨੂੰ ਕਈ ਸਾਲ ਹੋ ਗਿਆ ਦੇਖਦਿਆਂ ਨੂੰ ਬਾਪੂ ਸਵੇਰੇ ਸਵੇਰੇ ਚਲਾ ਜਾਂਦਾ ਦੁੱਧ ਪਾਉਣ ਅਤੇ ਜਦੋਂ ਸ਼ਾਮ ਨੂੰ ਆਉਂਦਾ ਘਰ ਪਤਾ ਨਹੀਂ ਉਹ ਬੈਠਕ ਵਿੱਚ ਕੀ ਲੁਕਾਉਂਦਾ ਹੈ ਜਦੋਂ ਮੈਂ ਅੱਜ ਬੈਠਕ ਵਿੱਚ ਦੇਖਣ ਲਈ ਗਿਆ ਅਤੇ ਬਾਪੂ ਨੇ ਮੈਨੂੰ ਬੜਾ ਮਾੜਾ ਚੰਗਾ ਬੋਲਿਆ ਅੱਛਾ ਤਾਂ ਇਹ ਗੱਲ ਆ ਤੂੰ ਐਵੇਂ ਕਰ ਤੂੰ ਇਹ ਦੇਖ ਕਿ ਤੇਰਾ ਬਾਪੂ ਜਿੰਦੇ ਦੀ ਚਾਬੀ ਕਿੱਥੇ ਲੁਕਾਉਂਦਾ ਉਸ ਤੋਂ ਬਾਅਦ ਆਪਾਂ ਆਪੇ ਦੇਖ ਲਾਂਗੇ ਕਿ ਆਖਰ ਬੈਠਕ ਵਿੱਚ ਕੀ ਆ ਇਹੋ ਜਿਹਾ ਕਿਹੜਾ ਰਾਜ ਆ ਜਿਹੜਾ ਤੁਹਾਡਾ ਬਾਪੂ ਤੁਹਾਨੂੰ ਬੈਠਕ ਦੇ ਲੱਗ ਨਹੀਂ ਜਾਣ ਦਿੰਦਾ ਬਾਈ ਚਾਬੀ ਤਾਂ ਮੈਨੂੰ ਪਤਾ ਹੈ ਚਾਬੀ ਬਾਪੂ ਜਮ੍ਹਾਂ ਹੀ ਦੂਰ ਨਹੀਂ ਹੋਣ ਦਿੰਦਾ ਅੱਛਾ ਬਸ ਤੂੰ ਫਿਰ ਫਿਕਰ ਨਾ ਕਰ ਮੇਰੇ 'ਤੇ ਛੱਡ ਦੇ ਅੱਜ ਰਾਤ ਦਾ ਇੰਤਜ਼ਾਰ ਕਰ ਦੇਖਦੇ ਹਾਂ ਫਿਰ ਕਿ ਆਖਰ ਤੁਹਾਡੀ ਉਸ ਬੈਠਕ ਵਿੱਚ ਹੈ ਕੀ
ਉਹ ਕੀ ਬੈਠਾ ਸੋਚਦਾ, ਲਾ ਹੁਣ ਇਹਨੂੰ। ਨਾ ਬਾਈ, ਮੈਨੂੰ ਡਰ ਲੱਗਦਾ। ਉਹ ਇਹਦੇ ਵਿੱਚ ਡਰਨ ਦੀ ਕੀ ਲੋੜ ਆ, ਤੂੰ ਲਾ ਤਾਂ ਸਹੀ। ਨਹੀਂ, ਜੇ ਕਿਤੇ ਬਾਪੂ ਨੂੰ ਪਤਾ ਲੱਗ ਗਿਆ। ਓਏ ਓਏ, ਆਪਣੇ ਦੋਹਾਂ ਤੋਂ ਬਿਨਾਂ ਤੇਰੇ ਬਾਪੂ ਨੂੰ ਦੱਸੂਗਾ ਕੌਣ। ਤੂੰ ਲਾ, ਉਹ ਲਾ, ਮੇਰਾ ਸ਼ੇਰ ਲਾ, ਲਾ ਕੇ ਦੇਖ, ਦੇਖੀ ਤੈਨੂੰ ਕਿੱਦਾਂ ਨਜ਼ਾਰੇ ਆਉਂਦੇ ਆ। ਆਉਂਦੇ ਆ ਨਾ ਨਜ਼ਾਰੇ ਭਾਈ, ਇਹ ਤਾਂ ਬੜੇ ਕਮਾਲ ਦੀ ਚੀਜ਼ ਆ। ਉਹ ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਬੜੇ ਕੰਮ ਦੀ ਚੀਜ਼ ਆ, ਇਹਨੂੰ ਲਾ ਕੇ ਤਾਂ ਸੁਰਗ ਦੇ ਝੂਟੇ ਆਉਂਦੇ ਆ, ਸੁਰਗ ਦੇ। ਲਾ ਲਾ, ਸ਼ਾਬਾਸ਼। ਉਹ ਬੰਤਿਆ, ਕਈ ਦਿਨ ਹੋ ਗਏ, ਤੂੰ ਦਿਖਿਆ ਨੀ ਮੈਨੂੰ। ਉਹ ਸ਼ਾਂਤਿਆ, ਕੀ ਦੱਸਾਂ। ਉਹ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ। ਉਹ ਘਰ ਵਾਲੀ ਨਾਲ ਲੜਾਈ ਤੇਰੀ ਹੋ ਗਈ ਠੀਕ ਆ, ਪਰ ਡਰੀ ਦਾ ਨੀ ਹੁੰਦਾ। ਹੁਣ ਮੈਨੂੰ ਦੇਖ, ਮੈਂ ਬਿਲਕੁਲ ਨੀ ਡਰਦਾ। ਆਪਾਂ ਲੜ ਕੇ ਘਰ ਵਾਲੀ ਦੀਆਂ ਗੋਡਨੀਆਂ ਲਵਾ ਦੇ ਦੀਆਂ ਆ। ਉਹ ਕਿੱਦਾਂ ਕਿੱਦਾਂ ਕੀ? ਬਸ ਗਾਲਾਂ ਗੁਲਾਂ ਕੱਢ ਕੇ ਮੰਜੇ ਥੱਲੇ ਵੜ ਜੀਦਾ। ਕੋਡੀ ਹੋ ਗਏ, ਕਹਿੰਦੀ ਪਤੰਦਰਾ ਹੁਣ ਨੀ ਕੁੱਟਦੀ, ਨਿਕਲਿਆ। ਇਹ ਸ਼ਿੰਗਾਰਾ ਸਿੰਘ ਨੀ ਮੰਨਦੇ ਆ। ਦੇਖ ਲਾ ਵੀ ਬੰਤਾ ਸਿਆ, ਮੈਂ ਕਿਹਾ ਸੀ ਨਾ ਕਿ ਲੋਕਾਂ ਦੇ ਘਰ ਪੱਟਦੇ ਪੱਟਦੇ ਨੇ ਇਹਨੇ ਆਪਣਾ ਘਰ ਪੱਟ ਲਿਆ। ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਆਉਂਦੀ ਪੈ।
Ha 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 ha!